Hello and welcome to yet another episode of the series called Teri Meri Kahaani. ਤੇਰੀ ਮੇਰੀ ਕਹਾਣੀ ਦਾ ਇਹ ਜਿਹੜਾ ਐਪੀਸੋਡ ਹੈ ਮੈਂ ਇੱਦਾਂ ਨਹੀਂ ਸੋਚਿਆ ਸੀ ਜਿਸ ਤਰ੍ਹਾਂ ਅੱਜ ਕਰ ਰਹੇ ਹਾਂ ਔਰ ਆਪਣੀ ਗੈਸਟ ਦੇ ਨਾਲ ਇੰਟਰੈਕਸ਼ਨ ਦਾ I had planned it some other way. ਗੈਸਟ ਵੀ ਪਹਿਲਾਂ ਮੈਂ ਇਹਨਾਂ ਦੇ ਫਾਦਰ ਸਾਹਿਬ ਲੈਜੈਂਡਰੀ ਸਰਦੂਲ ਸਿਕੰਦਰ ਸਾਹਿਬ ਭਾਜੀ ਸੋਚੇ ਸੀ ਕਿ ਉਹ ਡੌਨਕਾਸਟਰ ਅਕਸਰ ਵਿਜ਼ਿਟ ਕਰਦੇ ਰਹਿੰਦੇ ਸੀ ਐਂਡ ਆਈ ਹੈਡ ਦਿਸ ਇਨ ਮਾਈ ਮਾਈਂਡ ਕਿ ਜਦੋਂ ਵੀ ਨੈਕਸਟ ਟਾਈਮ ਆਏ ਤਾਂ ਆਈ ਵੁੱਡ ਟਾਕ ਲੋਟਸ ਐਂਡ ਲੋਟਸ ਅਬਾਊਟ ਹਿਜ਼ ਲਾਈਫ ਹਿਜ਼ ਐਕਸਪੀਰੀਐਂਸਿਸ ਇਨ ਦ ਮਿਊਜ਼ਿਕ ਫੀਲਡ ਐਂਡ ਅਦਰਵਾਈਜ਼ ਐਜ਼ ਵੈਲ ਜ਼ਿੰਦਗੀ ਦੇ ਬਾਰੇ ਉਹਨਾਂ ਨਾਲ ਗੱਲਾਂ ਬੈਠ ਕੇ ਕਰਨੀਆਂ ਚਾਹੁੰਦੀ ਸੀ ਉਹ ਮਲਾਲ ਦਿਲ 'ਚ ਹੈ ਬਟ ਖੁਸ਼ਕਿਸਮਤੀ ਇਹ ਹੈ ਕਿ ਉਹਨਾਂ ਦਾ ਹੀ ਇੱਕ ਹਿੱਸਾ ਅਲਾਪ ਸਿਕੰਦਰ ਅੱਜ ਮੇਰੇ ਨਾਲ ਮੇਰੇ ਘਰ ਡੌਨਕਾਸਟਰ ਇੰਗਲੈਂਡ 'ਚ ਬੈਠ ਕੇ ਅਸੀਂ ਬਹੁਤ ਸਾਰੀਆਂ ਗੱਲਾਂ ਪਹਿਲਾਂ ਵੀ ਕਰ ਚੁੱਕੇ ਹਾਂ ਸਰਦੂਲ ਭਾਜੀ ਨੂੰ ਯਾਦ ਕਰ ਚੁੱਕੇ ਹਾਂ ਤੇ ਹੁਣ ਅਲਾਪ ਵੈਲਕਮ to Doncaster first of all. Thank you so much. I'm more than happy to be a part of the show and to be visiting Doncaster. It's such a beautiful it's a very cozy, serene, very cozy, very serene, very place. beautiful environment. Yeah. And the occasion was beautiful. Yeah. And my reason to come here was beautiful. And again, I was just keeping a promise jo Papa ne kita siga Yes. with my cousin. And That's so beautiful. yeah, That's so wonderful. I was supposed to be here on his wedding, and then Papa ne bahut der pehla promise karta si ki I will be on your wedding. He is there. So I'm being on from his side, you know. मैं Yeah. उनका You're a part of him, so part of his promise, so मैं yeah. वो पूरा करना है एक तरह. It's so Which beautiful. tells you about the kind of person he is, right? So Yeah. वो बहुत elaborate हो रही है वो चीज़ उधर नाल की ਉਹਨਾਂ ਦੇ commitments Yeah. fulfill ਹੋ ਰਹੀ ਹੈ exactly how committing and how loving and how giving he was as a person that he was. So I guess that's definitely something that I don't talk about, you know, a lot, which I should. But I'm sure I'm gonna get to talk about all of that with you today. Yes. So, yeah. ਜਿੱਦਾਂ ਆਪ ਆਪਾਂ ਗੱਲ ਕਰ ਹੀ ਰਹੇ ਸੀ ਭਾਜੀ ਨੂੰ ਯਾਦ ਕਰਦੇ ਹੋਏ ਮੇਰੀ ਮੈਮਰੀ ਲਾਈਕ ਆਈ ਸ਼ੇਅਰਡ ਹੈ ਨਾ ਕਿ ਇਟ ਸਟਾਰਟਡ ਵਿਦ ਦ ਬੁੱਕ ਜਦੋਂ ਉਹਨਾਂ ਤੋਂ ਕੋਟ ਮੰਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਉਹ ਪਿਕਚਰ ਵੀ ਸੈਂਡ ਕੀਤੀ ਆਪਣੇ ਤੁਹਾਡੇ ਘਰ ਦੇ ਲੌਨ ਦੇ ਵਿੱਚ ਆਈ ਸਟਿਲ ਹੈਵ ਦੈਟ ਪਿਕਚਰ ਇਟ ਵਿਲ ਆਲਵੇਜ਼ ਬੀ ਅ ਪਾਰਟ ਆਫ ਲਾਈਕ ਵੈਰੀ ਪ੍ਰੈਸ਼ੀਅਸ ਐਸੈਟ ਜਿਹੜੇ ਤੁਹਾਡੇ ਕੋਲ ਰਹਿੰਦਾ ਇਨਸਾਨ ਕੋਲ ਉਹਦੇ ਤੋਂ ਬਾਅਦ ਸਾਡੀ ਇੰਟਰੈਕਸ਼ਨ ਵੀ ਹੋਈ ਹੈ ਨਾ ਤੇ I found him really, really warm. Yeah. He had ਮਤਲਬ ਉਹਨਾਂ ਦਾ ਕੋਈ ਜਿਹੜੀ ਉਹਨਾਂ ਦੀ ਪੋਜੀਸ਼ਨ ਤੇ ਆਪਣੇ ਫੀਲਡ ਦੇ ਵਿੱਚ ਉਹ ਸੀ ਉਹ ਜਿਹੜੀ ਆਕੜ ਔਰ ਗੱਲਾਂ 'ਚ ਜਿਹੜੀ ਬਦਬੂ ਹੁੰਦੀ ਹੈ ਇਟ ਵਾਸ ਲਾਈਕ ਫ੍ਰੀ ਆਫ ਆਲ ਦੈਟ ਹੈ ਨਾ ਮਤਲਬ ਉਹ ਆਰਟ ਨੂੰ ਪਿਆਰ ਕਰਨ ਵਾਲੇ ਪੋਇਟਰੀ ਨੂੰ ਪਿਆਰ ਕਰਨ ਵਾਲੇ ਮਿਊਜ਼ਿਕ ਨੂੰ ਪਿਆਰ ਕਰਨ ਵਾਲੇ ਇਨਸਾਨ ਸੀ artistic ਹਾਂ ਟਿਪੀਕਲ ਜਿੱਦਾਂ artistic ਮੇਰੀ ਬਹੁਤ ਖੁਆਇਸ਼ ਸੀ ਉਹਨਾਂ ਨੂੰ ਐਜ਼ ਐਨ ਆਰਟਿਸਟ ਸਭ ਲੋਕ ਜਾਣਦੇ ਆ ਮੇਰੀ ਬਹੁਤ ਖੁਆਇਸ਼ ਸੀ ਉਹਨਾਂ ਨੂੰ ਐਕਸਪਲੋਰ ਕਰਨ ਦੀ ਐਜ਼ ਅ ਹਿਊਮਨ ਬੀਇੰਗ ਸੋ ਐਂਡ ਆਈ ਥਿੰਕ ਤੁਹਾਨੂੰ ਯਾਦ ਹੋਏਗਾ ਕਿ ਆਪਣੀ ਜਦੋਂ ਇੰਟਰੈਕਸ਼ਨ ਹੋਈ ਸੀ ਯੂ ਸੈਂਟ ਮੀ ਅ ਮੈਸੇਜ ਮੈਨੂੰ ਹੁਣ ਐਗਜ਼ੈਕਟਲੀ ਵਰਡਸ ਨਹੀਂ ਯਾਦ ਦੇਰ ਵਾਸ ਦਿਸ ਰਾਈਮਿੰਗ ਵਾਲੇ ਵਰਡਸ ਯੂ ਸੈਡ ਇਫ ਯੂ ਰਾਈਟ ਅ ਬੁੱਕ ਔਨ ਡੈਡ asked me a lot about him और मेरे को लेना कुछ है वो इतना कहते सी I told you I clearly remember what I said I was like if you ever write something about dad talk to me about it because I would know more things about dad that he would remember then he would remember because ਇੰਨੀਆਂ ਕਹਾਣੀਆਂ ਉਹਨਾਂ ਨੇ ਮੇਰੀ ਖੁਸ਼ਕਿਸਮਤੀ ਰਹੀ ਹੈ that I was that one person that I've spent so much time with dad ਮਤਲਬ I've spent such quality time ਉਹਨਾਂ ਦੇ ਨਾਲ ਜਿੱਥੇ ਜਾਣਾ ਜਦੋਂ ਮਰਜ਼ੀ ਕਿਤੇ ਵੀ ਕੋਈ ਮੂਮੈਂਟ ਤੇ ਕਿਸੇ ਫੈਮਿਲੀ ਦੇ ਕੋਈ ਫੰਕਸ਼ਨ ਆ ਕਿਤੇ ਕੋਈ ਆਫੀਸ਼ੀਅਲ ਕੰਮ ਹੈ ਕਿਤੇ ਕੋਈ ਉਹਨਾਂ ਦਾ ਕੋਈ ਪ੍ਰੋਫੈਸ਼ਨਲ ਕੋਈ ਕਮਿਟਮੈਂਟ ਹੈ ਚਾਹੇ ਉਹਨਾਂ ਦਾ ਕੋਈ ਪਰਸਨਲ whether he was going to shop around whether he was going for his you know touch up or something you know it was like that ਕਿ ਮੈਂ ਉਹ precious moments ਉਹਨਾਂ ਨੇ spend ਕੀਤੇ ਹੈ ਹੁਣ ਅਹਿਸਾਸ ਹੁੰਦਾ ਕਿ those were extremely precious ਔਰ ਉਹਦਾ ਇમ્ਪੈਕਟ ਮੇਰੇ ਤੇ ਇਹ ਰਿਹਾ ਕਿ ਉਸ ਦੌਰਾਨ me being the curious you know outward crazy person that I am that you know ਮੈਂ ਤਾਂ ਹਟਦਾ ਹੀ ਨਹੀਂ ਸੀ ਪੁੱਛੀ ਜਾਂਦਾ ਸੀ ਪਾਪਾ ਆਹ ਕੀ ਇੱਦਾਂ ਕਿਵੇਂ ਇੱਥੇ ਕੀ ਹੋਇਆ ਸੀ ਉੱਥੇ ਕੀ ਹੋਇਆ ਸੀ ਔਰ ਉਹਨਾਂ ਨੂੰ ਇੱਕ ਪੁਆਇੰਟ ਤੇ ਨਾ ਆਪਣੇ ਆਪ ਪਤਾ ਲੱਗ ਗਿਆ ਸੀ ਵੀ ਇਹ ਬਹੁਤ ਕਿਊਰੀਅਸ ਹੈ ਇਹ ਆਪ ਹੀ ਪੁੱਛਦਾ ਰਹਿੰਦਾ
he was nice enough to start some conversations on his own. ਉਹ ਆਪ ਹੀ ਦੱਸਣ ਲੱਗ ਜਾਂਦਾ ਸੀ ਕਿ ਨਹੀਂ ਤੈਨੂੰ ਪਤਾ ਇੱਕ ਵਾਰੀ ਏਦਾਂ ਹੋਇਆ ਸੀ. I was like, oh really, that? And then what happened? So I had this beautiful relationship where I was literally his diary. And ਕਈ ਵਾਰੀ ਕਿਤੇ ਮਹਿਫਿਲਾਂ ਤੇ ਬਹਿਣਾ ਜਦੋਂ ਉਹਨਾਂ ਨੇ, I'm just talking about the artist side of him for the first minute. ਗੱਲ ਇਹ ਕਿ that portrays a lot of his characteristics as a human being as well. ਕਿਉਂਕਿ ਜਦੋਂ ਕਿਸੇ ਮਹਿਫਿਲ 'ਚ ਬਹਿੰਦੇ ਸੀ ਇੰਨਾ ਜ਼ਿਆਦਾ ਵੱਡਾ ਉਹਨਾਂ ਦਾ ਆਰਟਿਸਟਰੀ ਦਾ ਇੱਕ ਪੈਲਟ, ਐਡੀ ਵੱਡੀ ਡਿਸਕੋਗ੍ਰਾਫੀ, more than 50 albums, more than almost nearly 1,000 songs. So ਇੰਨਾ ਕੁਛ put out ਕਰਕੇ, obviously a person like him, a humble person like him, obviously wouldn't remember everything that he did. So me being the jukebox that I was, ਮੈਨੂੰ ਕਹਿੰਦੇ ਹੁੰਦੇ ਸੀ ਮੇਰਾ MP3 player. So ਕਈ ਵਾਰ ਕਿਤੇ ਉਹਨਾਂ ਨੇ ਮਹਿਫਿਲ ਦੇ ਵਿੱਚ ਕੋਈ ਗਾਣਾ ਤਾਂ ਪਿੱਛੇ I was the prompter because I used to tell him that ਅਗਲਾ ਅੰਤਰਾ ਇੱਦਾਂ ਆ ਲਿਰਿਕਸ ਆਉਂਦੇ, ਤੇ he used to look back at me ਕਿ he used to expect it ਕਿ ਇਹ ਕਰੂਗਾ ਦੱਸੂਗਾ, and I felt it like ਮੇਰੀ moral duty ਆ, ਉਹ ਮੇਰਾ ਫਰਜ਼ ਆ. So that relationship continued professionally and personally as well. Personally ਉਹਨਾਂ ਨੂੰ ਕਿੰਨੀਆਂ ਚੀਜ਼ਾਂ ਜਿਹੜੀ ਉਹ ਕਈ ਵਾਰ ਮੇਰੇ ਨਾਲ ਕਰਦੇ ਸੀ ਕਿ ਮੈਂ ਉਹਨਾਂ ਨੂੰ ਕਿਉਂ ਕਰਦਾ ਸੀ ਉਹ ਚੀਜ਼ਾਂ. I used to give him a cue, dad ਆ ਗੱਲ, and then he used to be like ਹਾਂ, and then he used to go on. ਮੈਨੂੰ ਪਤਾ ਲੱਗ ਗਿਆ ਸੀ ਉਹਨਾਂ ਨੂੰ ਛੇੜਨਾ ਕਿਵੇਂ. ਤੇ ਉਹਨਾਂ ਦੀ ਸੈਂਸ ਆਫ ਹਿਊਮਰ ਜਿਹੜੀ ਹੈ ਨਾ, ਆਈ ਕੁਡ ਫੀਲ ਜਦੋਂ ਉਹਨਾਂ ਨੂੰ ਮਿਲੇ ਸੀ ਜਾਂ ਜੋ ਉਹਨਾਂ ਦਾ ਫੋਨ ਤੇ ਇੰਟਰੈਕਸ਼ਨ ਹੋਈ, ਯੂ ਕੁਡ ਫੀਲ ਕਿ ਉਹ ਇੰਨੀ ਸਪੌਂਟੇਨੀਅਸ ਗੱਲ ਬਣਦੀ ਸੀ, ਔਰ ਲਾਈਕ ਰਾਈਟ ਔਨ ਦ ਸਪੌਟ. ਹਾਂ, ਮਤਲਬ ਉਹਦੇ ਤੋਂ ਬਾਅਦ ਉਹ ਤਵਾ ਜਿਹਾ ਵੀ ਲਾ ਦਿੰਦੇ ਸਾਹਮਣੇ ਵਾਲੇ ਤੇ ਉਹ ਪੋਚਾ ਵੀ ਪਾ ਦਿੰਦੇ ਬਹੁਤ ਖੂਬਸੂਰਤ ਤਰੀਕੇ ਨਾਲ. ਮਤਲਬ ਹੀ ਵਾਸ ਸੋ ਗੁੱਡ ਐਟ ਇਟ, ਦਿਸ ਐਸਪੈਕਟ ਆਫ ਹਿਮ. ਅੱਛਾ, ਆ ਜਿਹੜਾ ਟ੍ਰੇਟ, ਇਹ ਜਿਹੜੀ ਚੀਜ਼ ਹੈ, ਇਹ ਜਿੱਦਾਂ ਘਰ normal conversations ਵਿੱਚ ਵੀ this was very normal. This was actually him ਨਾ, he couldn't fake himself. ਉਹ ਕਦੇ ਉਹਨਾਂ ਨੇ ਅੱਜ ਤੱਕ ਆਪਣਾ personality ਨੂੰ ਕਦੇ ਉਹਨਾਂ ਨੇ ਇੱਕ ਅਲੱਗ ਚਿਹਰਾ ਨਹੀਂ ਦਿਖਾਇਆ ਦੁਨੀਆ ਨੂੰ. I'm being very honest with you ਕਿ ਜੇ ਤੁਸੀਂ ਉਹਨਾਂ ਨੂੰ ਬੜੇ calm and composed and ਬੜੇ laid back, ਔਰ ਜਦੋਂ ਤੁਹਾਡੇ ਨਾਲ open up ਹੋ ਗਏ with an witty then sense of humor, ਉਹਨਾਂ ਦਾ ਐਸਾ ਸੀਗਾ ਕਿ ਮਤਲਬ ਏਦਾਂ ਗੱਲ ਮਾਰਨੀ ਚਾਹ ਕੇ, ਔਰ ਇੰਨੀ ਇੰਟੂਇਟਿਵਨੈਸ ਗੱਲ ਕਰਨ ਚ, ਇੰਨੀ ਸਪੀਡ ਉਹਨਾਂ ਦੀ ਹਿਊਮਰ ਦੀ, ਤੇ ਇਹ ਚੀਜ਼ਾਂ he was not putting up a personality, he was not faking it. ਉਹ ਏਦਾਂ ਦੇ ਇਨਸਾਨ ਸੀ, ਉਹ ਕਰ ਵੀ ਨਹੀਂ ਸਕਦੇ ਸੀ, ਉਹਨੂੰ ਤਾਂ ਹੋਣੀ ਨਹੀਂ ਸੀ. ਐਂਡ ਲਾਈਕ ਉਹ ਘਰੇ ਨਾਰਮਲ ਡੇਲੀ ਡੇ ਰੂਟੀਨ 'ਚ ਸਾਡੇ ਜਿਹੜੇ ਹਸਾਉਂਦੇ ਰਹਿੰਦੇ ਸੀ EMPLOYEES ਜਿਹੜੇ ਹੁੰਦੇ ਸੀ, ਉਹਨਾਂ ਨਾਲ ਮਜ਼ਾਕ ਕਰੀ ਜਾਣਾ. ਸਾਡਾ ਕੁੱਕ ਹੁੰਦਾ ਸੀ ਗਣੇਸ਼, ਉਹਦੇ ਨਾਲ ਉਹਨਾਂ ਨੇ ਇੰਨਾ ਮਜ਼ਾਕ ਕਰਨਾ, ਕੋਈ ਗੱਲ ਕਰਨੀ ਨਾ, being diabetic, ਪਾਪਾ ਨੂੰ ਆਦਤ ਹੁੰਦੀ ਸੀ ਜਾਣ ਕੇ ਛੇੜਖਾਨੀ ਵੀ, ਕੋਈ ਨਾ ਕੋਈ ਮਿਠਾਈ उन्हें जान के, बाबूजी आप फिर बोलते हैं मैडम जी मेरे को गुस्सा होते हैं, आप ही ऐसे मिठाई खा जाते हैं, ओए तुम तो हाँ मैं तो ना कि मैडम तो दिया तुम तो, and then just that wittiness that he had, the relationship he had. So ਉਹਨਾਂ ਦਾ normal daily day behavior ਵੀ ਐਸਾ ਹੀ ਸੀਗਾ ਕਿ ਤੁਸੀਂ ਨਹੀਂ ਚੁੱਪ ਬੈਠ ਸਕਦੇ ਸੀ. You were always happy, you were always in a good mood, you were always in a positive, optimistic, very productive nature. ਜਦੋਂ ਤੁਸੀਂ ਉਹਨਾਂ ਨਾਲ ਸੀ, you couldn't be lazy with him. ਜਿੱਦਾਂ ਮੈਂ ਤੁਹਾਨੂੰ ਹੁਣੀ ਕਿਹਾ ਨਾ ਲਾਭ ਕਿ like we were just talking, ਜਦੋਂ when we lost him, the day the news spread everywhere, and ਜੋ ਨੂਰੀ ਦੀ ਹਾਲਤ ਸੀ everywhere, ਸਾਰਾ ਸਾਹਮਣੇ, ਮੈਂ literally ਕਿੰਨੇ ਦਿਨ I kept on thinking ਕਿ ਪਤਾ ਨਹੀਂ ਕਿੱਦਾਂ ਫੈਮਿਲੀ ਇਹਦੇ ਚੋਂ, ਇਹਨਾਂ ਨੂੰ ਮਤਲਬ ਕਿੱਦਾਂ she will get out of it, ਇਹਨਾਂ ਨੂੰ ਕੁਝ ਹੋ ਜਾਣਾ, ਮਤਲਬ ਕਿਉਂਕਿ ਇਹਨਾਂ ਦਾ ਜਿਹੜਾ ਬੌਂਡ ਸੀ ਨਾ, ਜਿਹੜਾ ਇਹ ਕਪਲ ਗੋਲਸ ਵਾਂਗੂ ਇੰਨਾ ਐਗਜ਼ੈਕਟਲੀ ਉੱਪਰ, ਤੁਸੀਂ ਇਹਨਾਂ ਦਾ ਨਾਮ ਆਉਂਦਾ ਸੀ ਜਦੋਂ ਤੁਸੀਂ ਕਿਸੇ ਨੂੰ ਮਾਡਰਨ ਡੇ ਹੀ ਰਾਂਝਾ ਵਾਲੀ, unexplainable, there's not words invented to explain what their love really was about. So ਉੱਪਰੋਂ ਜਦੋਂ ਉਹ ਕਿਡਨੀ ਐਪੀਸੋਡ ਹੋਇਆ, ਜਦੋਂ ਨੂਰੀ ਦੀ ਨੇ ਜਦੋਂ ਮੈਚ ਮੇਡ ਇਨ ਹੈਵਨ, ਹਾਂ, ਤੇ ਉਹਦੇ ਨਾਲ ਤਾਂ ਫਿਰ ਇਟ ਵਾਸ ਲਾਈਕ ਕਿ ਇਟ ਵਾਸ ਆਬਵੀਅਸ, ਵਾਓ, ਲਾਈਕ ਹੈ ਨਾ, ਤੁਸੀਂ ਇੱਕ ਦੂਜੇ ਦੇ ਨਾਲ ਐਕਚੁਅਲੀ ਖੜੇ ਹੋਣਾ, ਇਹਨੂੰ ਕਹਿੰਦੇ ਐਵਰੀਬਾਡੀ ਸਟਾਰਟਸ ਥਿੰਕਿੰਗ ਨਾ ਕਿ ਯਾਰ ਜੀ ਕਪਲ ਹੋਵੇ ਤਾਂ ਇਹੋ ਜਿਹਾ, ਪਿਆਰ ਹੋਵੇ ਤਾਂ ਇਹੋ ਜਿਹਾ. ਸੋ ਇਵਨ ਇਟ ਗੇਵ ਅਸ ਦਿਸ ਨੋਸ਼ਨ, ਪ੍ਰਾਈਡ ਵਾਲੀ ਗੱਲ ਹੈ. ਮੈਨੂੰ ਇਹ ਚੀਜ਼ ਪ੍ਰਾਈਡ ਤਾਂ ਹੈ ਹੀ ਹੈ, ਸੌਰੀ ਆਮ ਕਟਿੰਗ ਯੂ ਆਫ, ਬਟ ਦ ਥਿੰਗ ਇਜ਼ ਤੁਹਾਨੂੰ ਇੱਕ ਸਮਝ ਆ ਜਾਂਦੀ ਹੈ ਕਿ ਯਾਰ ਪਾਰਟਨਰ ਹੋਵੇ ਤਾਂ ਇਹੋ ਜਿਹਾ. You cannot just rely on anybody just for the sake of, for one moment that you are attracted to somebody, or you think that you're in love with them. That is love. That's being in love. If you're willing to give up everything for somebody, ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਕਿ ਏਦਾਂ ਦਾ ਪਿਆਰ ਦੁਨੀਆ ਦੇ ਵਿੱਚ ਹਰ ਜਗ੍ਹਾ ਦੇਖਣ ਨੂੰ ਮਿਲਦਾ. How is Noorie Didi doing now?
being very honest with you, you being the part of the family, I can give you this insider information that ki oh grievance khatam nahi hundi kade. Oh हाँ. You've been through things, we've all been through things. You learn to live with it. Yeah. And the reason why you have to learn to live with it is because now she has 2 sons to look after. Yes. Now she has to act like Sardool Sikander and Amar Noorie at the same time. Yeah. Press media de vich koi gal karni hai, then now she's the spokesman of the family. Yeah. Now she has to tell other people what's going on. And sab to jehdi weird gal mere liye ye hai ki now she started to sound like dad all of a sudden. ਉਹਨਾਂ ਦੀ ਕੁਝ ਗੱਲਾਂ ਬਹੁਤ ਪਾਪਾ ਵਰਗੀਆਂ ਲੱਗਦੀਆਂ ਕਿ ਯਾਰ this is something dad would have said. Them being 2 different people. Yeah. Mom the personality ਤੁਹਾਨੂੰ ਪਤਾ ਹੈ like how she is. Yeah. She's very spiritual, very giving, very loving, very religious. And dad being very like he was a very Sufi person. ਬਹੁਤ ਫਕੀਰਾਨਾ ਅੰਦਾਜ਼ ਉਹਨਾਂ ਦਾ ਹਰ ਗੱਲ 'ਚ ਬਹੁਤ ਜ਼ਿਆਦਾ ਮਤਲਬ ਖੁਸ਼ਨੁਮਾ ਖੁਸ਼ ਮਿਜਾਜ਼ ਬੜਾ ਉਹਨਾਂ ਦਾ ਸੈਂਸ ਆਫ ਹਿਊਮਰ ਵੀ ਬੜਾ ਅੱਛਾ ਸੀ ਬਟ ਉਹਦੇ ਵਿੱਚ ਵੀ ਸਿਖਲਾਈ ਹੁੰਦੀ ਸੀ. With mom it was just love and love and love. Do you think ਇਹਨਾਂ ਦੋਨਾਂ ਦੀ ਜਿਹੜੇ ਟੈਂਪਰਾਮੈਂਟ ਹੈ ਇਹ ਬਹੁਤ ਜਿੱਦਾਂ ਡਿਫਰੈਂਟ ਪੀਪਲ ਇੰਡੀਵਿਜੂਅਲਸ ਵਾਂਗੂ ਹੈ ਕਿ ਕਈ ਇੰਨੇ ਕੋ ਮਰਜ ਹੋ ਜਾਂਦੇ ਆਫਟਰ ਸੋ ਮੈਨੀ ਇਅਰਸ ਆਫ ਕਿਉਂ ਲੱਗਦੀ ਕਿ ਸਭ ਚੀਜ਼ਾਂ ਸੇਮ ਹੀ ਲੱਗ ਰਹੀਆਂ ਹੁੰਦੀਆਂ with mom and dad you could tell individualistic ਜਿਹੜੀ ਉਹਨਾਂ ਦੀ traits you could tell ਕਿ this is mom's decision, this is dad's decision. ਇਹ ਗੱਲ ਮੰਮਾ ਨੇ ਕੀਤੀ ਹੋਣੀ, ਇਹ ਗੱਲ ਪਾਪਾ ਨੇ ਕੀਤੀ ਹੋਣੀ. Me and Sarang talk about it. Sometimes me on the phone with mom is like dad would call and like this is very personally family I think ki me and Sarang would be going out for a pizza or like something in the middle of the night 12 baje kade te dad de ko phone dad da phone aauga nahi dad da phone aauga kithe hai main kaha apne idhar aaye the acha gal suno फलाना डोर इधर बंद करके आ चाबियां इधर करके the whole I was like मैं क्या हाँ जी पापा मम्मा ਨੂੰ ਦੱਸ ਦਿਓ ठीक है कर दूंगा and then he used to laugh and then I would cut calls Sarah's like माता ने सिखाया होना I know so it's like ਸਾਨੂੰ ਪਤਾ ਹੈ ਕਿ ਉਹਨਾਂ ਦਾ concern versus dad ਦਾ concern ਕਿੱਦਾਂ ਦੇ ਉਹਨਾਂ ਦੇ differences ਸੀ decisions ਦੇ ਵਿੱਚ but now you see all this change in mom ਕਿ ਉਹਨਾਂ ਦੇ ਉੱਤੇ ਨਾ ਅਸਰ ਹੋ ਰਿਹਾ ਉਸ ਚੀਜ਼ ਦਾ ਕਿ she's been so madly in love with dad ਉਹਨਾਂ ਨੇ literally ਉਸ ਰੂਹ ਦੀ ਉਸ ਇਨਸਾਨ ਦੀ ਉਸ ਟ੍ਰੇਟ ਉਸ ਪਰਸਨੈਲਿਟੀ ਦੀ ਹਰ ਇੱਕ ਨਾ ਚੀਜ਼ ਧਾਰਨੀ ਸ਼ੁਰੂ ਕਰਤੀ. ਉਹੀ ਹੈ ਨਾ ਕਿ ਜਦੋਂ ਵੀ ਖੁਦ ਤੁਸੀਂ ਉਹ ਰੂਪ ਬਣ ਜਾਂਦੇ ਹੋ ਜਿਹਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ. ਉਹ ਰਾਂਝਾ ਲਿਟਰਲੀ ਸ਼ੀ ਇਜ਼ ਐਟ ਦੈਟ ਸਟੇਜ ਇਨ ਹਿਸ ਲਾਈਫ ਹਰ ਲਾਈਫ. ਸੋ ਡੈਡ ਦੇ ਮਾਮਲੇ 'ਚ ਜੇ ਮੈਂ ਕਹਾਂ ਕਿ ਉਹਨਾਂ ਦਾ ਜਿਹੜਾ ਹੀਲਿੰਗ ਪ੍ਰੋਸੈਸ ਹੈ ਮਮ ਦਾ ਆਰਟਿਸਟ ਦਾ ਹੀਲਿੰਗ ਪ੍ਰੋਸੈਸ ਸਿਰਫ ਆਰਟਿਸਟਿਕਨੈਸ ਹੀ ਹੋ ਸਕਦਾ. ਆਰਟਿਸਟਰੀ ਹੈ ਉਹ ਜਦੋਂ ਉਹਨਾਂ ਨੂੰ ਆਰਟ ਦੀ ਦੁਬਾਰਾ ਉਹਨਾਂ ਨੂੰ ਅਸੀਂ ਚੀਜ਼ 'ਚ ਦੁਬਾਰਾ ਅਸੀਂ ਪੁਸ਼ ਕੀਤਾ. ਨਹੀਂ ਤਾਂ ਤੁਹਾਨੂੰ ਪਤਾ ਉਹਨਾਂ 'ਚ ਹਿੰਮਤ ਨਹੀਂ ਸੀਗੀ ਦੁਬਾਰਾ ਕੁਝ ਵੀ ਇਵਨ ਜ਼ਿੰਦਗੀ ਜੀਣ ਦੀ ਵੀ ਹਿੰਮਤ ਨਹੀਂ ਸੀ. ਐਗਜ਼ੈਕਟਲੀ ਫॉर ਸਮ ਰੀਜ਼ਨ ਸ਼ੀ ਪੁਲਡ ਹਰਸੈਲਫ ਟੁਗੇਦਰ ਫॉर ਅਸ ਫॉर ਮੀ ਐਂਡ ਸਾਰੰਗ ਕਿ ਬੱਚੇ ਆ ਇਹਨਾਂ ਦੇ ਕਰੀਅਰ ਪੈਂਡਿੰਗ ਪਿਆ ਡਿਊ ਪਿਆ ਜੋ ਇਹਦੇ ਪਾਪਾ ਚਾਹੁੰਦੇ ਸੀ ਉਹ ਮੈਨੂੰ ਕਰਨਾ ਪੈਣਾ. ਸੋ ਆਈ ਨੀਡ ਟੂ ਬੀ देयर ਵੌਇਸ ਆਈ ਨੀਡ ਟੂ ਬੀ देयर ਸਪੋਰਟ ਸਿਸਟਮ. ਜਿੱਥੇ ਕਿਤੇ ਇਹਨਾਂ ਦੇ ਫਾਦਰ ਦਾ ਨਾਮ ਚੱਲਦਾ ਸੀਗਾ ਕਿ ਹਾਂ ਇਹ ਉਹਨਾਂ ਦੇ ਬੇਟੇ ਆ ਚੀਜ਼ ਇਹਨਾਂ ਲਈ ਮਤਲਬ ਉਹਨਾਂ ਨੂੰ ਕਿਤੇ ਲੋੜ ਪੈਂਦੀ ਸੀ ਕਿ ਯਾਰ ਮਤਲਬ ਕੱਲ ਨੂੰ ਅਸੀਂ ਕਿਤੇ ਜਾਣਾ ਹੈ ਕੱਲ ਨੂੰ ਕੋਈ ਕਿਸੇ ਕੰਮ ਕਰਨਾ ਅਸੀਂ ਕੋਈ ਨਾ ਸਿਫਾਰਿਸ਼ ਵੀ ਨਹੀਂ ਕਹਿ ਸਕਦੇ ਇਸ ਤਰ੍ਹਾਂ ਇੱਕ ਤਰ੍ਹਾਂ ਦੀ ਬਲੈਸਿੰਗ ਕਿ ਅਸੀਂ ਉਹਨਾਂ ਦੇ ਬੇਟੇ ਆ ਸਾਨੂੰ ਆਹ ਚੀਜ਼ ਸਾਡਾ ਕਰਨ ਦਾ ਮੂਡ ਹੈ ਅਸੀਂ ਆਹ ਚੀਜ਼ ਕਰਨਾ ਚਾਹੁੰਦੇ ਹਾਂ ਇੰਡਸਟਰੀ ਦੇ ਵਿੱਚ ਪਲੀਜ਼ ਗਿਵ ਅਸ ਅ ਚਾਂਸ. ਸੋ ਨੋਇੰਗ ਦੈਟ ਉਹ ਰੈਜ਼ੂਮੇ ਹੈ ਇੱਕ ਸਾਡਾ ਹਿਸ ਨੇਮ ਸਿਕੰਦਰ ਜਿਹੜਾ ਸਾਡਾ ਨਾਮ ਉਹ ਸਾਡਾ ਰੈਜ਼ੂਮੇ ਹੈ ਕਿ ਇਹਨਾਂ ਨੇ ਜੇ ਜ਼ਿੰਦਗੀ ਦੇ ਵਿੱਚ ਆਹ ਕੁਝ ਕੀਤਾ given the fact that ਕਿ ਇਹਨਾਂ ਦੇ ਬੇਟੇ ਆ. So obviously certain things come as as it is. So mom ਵਾਸਤੇ ਉਹ ਵੀ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੋ ਗਈ. ਹੁਣ ਜਿੱਥੇ ਉਹਨਾਂ ਨੂੰ ਲੱਗਦਾ ਕਿ ਮੇਰੇ ਬੱਚੇ ਨੂੰ ਮੇਰੀ ਜ਼ਰੂਰਤ ਪੈਂਦੀ ਹੈ ਭੱਜ ਕੇ she would make those efforts. ਜਿੱਥੇ ਕਿਤੇ ਉਹਨਾਂ ਨੂੰ ਏਦਾਂ ਹੁੰਦਾ ਸੀ ਕਿ ਚੱਲ she'll tell dad to do it and then she'll be the middleman ਕਿ ਮੇਰਾ ਮੈਸੇਜ ਉੱਥੇ ਤੱਕ ਪਹੁੰਚਾਇਆ ਜਾਵੇ. I always had this relationship with dad ਕਿ personally ਮੈਂ ਕੋਈ decision ਨਹੀਂ ਲੈ ਪਾਉਂਦਾ ਸੀ ਉਹਨਾਂ ਦੇ ਨਾਲ. So I used to be like mom ask him and then she used to tell dad mom ਦੱਸ ਦੇ ਉਹ ਮੈਨੂੰ ਦੱਸ ਦੇ. Now it's been like ਕਈ ਜਗ੍ਹਾ ਤੇ ਮੈਂ ਐਸੀ ਜਗ੍ਹਾ ਤੇ ਵੀ ਮਮ ਨੂੰ ਪੋਜੀਸ਼ਨ 'ਚ ਦੇਖਦਾ ਹੁਣ ਰੀਸੈਂਟਲੀ ਆਫਟਰ ਡੈਡਸ ਪਾਸਿੰਗ ਜਿਹੜੀਆਂ ਚੀਜ਼ਾਂ ਮੈਂ ਪਾਪਾ ਨੂੰ ਪੁੱਛਣਾ ਚਾਹੁੰਦਾ ਸੀ. ਫੋਰ ਐਗਜ਼ਾਮਪਲ ਕਿਤੇ ਮੈਨੂੰ ਹੁੰਦਾ ਸੀ ਕਿ ਹੁਣ ਰੈਂਡਮਲੀ ਸਿਟਿੰਗ ਵਨ ਡੇ ਆਮ ਟ੍ਰਾਈਂਗ ਟੂ ਰਿਹਰਸ ਅ ਸੌਂਗ ਮੈਨੂੰ ਸ਼ੇਅਰ ਨਹੀਂ ਯਾਦ ਆ ਰਿਹਾ ਐਂਡ ਆਮ ਨਾਟ ਏਬਲ ਟੂ ਗੂਗਲ ਇਟ ਈਦਰ ਐਂਡ ਆਮ ਲਾਈਕ ਮਮ ਉਹ ਸ਼ੇਅਰ ਸੀਗਾ ਕਿ ਪਾਪਾ ਗਾਉਂਦੇ ਹੁੰਦੇ ਸੀ ਜਿੱਦਾਂ ਕਰਕੇ. She feels like now she's responsible to give that answer to me. She does. So ਜਦੋਂ ਦਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਜਦੋਂ ਦਾ ਅਸੀਂ ਉਹਨਾਂ ਨੂੰ ਪੁਸ਼ ਕੀਤਾ ਉਧਰ ਨੂੰ I guess she has started to finally get back to her artistic self. Otherwise there's a lot of responsibilities. Exactly. ਤੁਸੀਂ ਉਹ ਤੋਂ
ਨਹੀਂ ਵਾਂਝੇ ਰਹਿ ਜੀਣਾ ਪੈਂਦਾ ਹੈ, ਹੱਸ ਕੇ ਜੀਣਾ ਉਹ ਤੁਹਾਡੀ ਚੋਇਸ ਹੈ, ਰੋ ਕੇ ਜੀਣਾ ਤੁਹਾਡੀ ਚੋਇਸ, ਉਹ ਜਿੰਨੀ ਲਿਖੀ ਉਹ ਤੇ ਤੁਹਾਡੀ ਭੋਗਣੀ ਪੈਂਦੀ ਹੈ। ਹੁਣ ਤੁਸੀਂ ਉਹਨੂੰ ਸਰਵਾਈਵਲ ਮੰਨ ਲਓ ਜਾਂ ਤੁਸੀਂ ਉਹਨੂੰ ਜ਼ਿੰਦਗੀ ਬਣਾ ਲਓ। ਪਰ ਬੱਚਿਆਂ ਨੂੰ ਦੇਖ ਕੇ ਸਰਵਾਈਵਲ ਨਹੀਂ, ਫਿਰ ਬੰਦਾ ਕਹਿੰਦਾ ਇਹਨਾਂ ਦੀ ਕੀ ਗਲਤੀ ਹੈ ਨਾ, ਜਿਸ ਮਤਲਬ ਤੁਸੀਂ ਹਰ ਵੇਲੇ ਰੋਂਦੇ ਰਹੋ ਤੇ ਆਈ ਨੋ very strongly bravely she's coming out of it, definitely, step by step, and I think ਉਹਨਾਂ ਦੀ ਬਿਊਟੀ ਖਾਸੀਅਤ ਵੀ ਇਹ ਹੈ, she's a strong lady. ਪਹਿਲਾਂ ਜਿਹੜੇ ਉਹਨਾਂ ਨੇ ਸਟੈਪ ਆ ਕਿਡਨੀ ਵਾਲੇ ਵੀ ਲਏ, ਕੋਈ ਆਮ ਬੰਦਾ ਨਹੀਂ ਲੈ ਸਕਦਾ, very brave decision, ਹੈ ਨਾ, ਮਤਲਬ ਤੁਸੀਂ ਆਪਣੀ ਹਿੱਸਾ ਚਾਰਜ ਲੈਣਾ ਨਾ ਇੱਕ ਚੀਜ਼ ਦਾ, ਬਹੁਤ ਵੱਡੀ ਚੀਜ਼ ਹੈ, ਠੀਕ ਹੈ, ਔਰ ਤੁਹਾਨੂੰ ਪਤਾ ਹੈ ਕਿ ਤੁਹਾਡੇ ਵਿੱਚੋਂ ਇੱਕ ਪਾਰਟ ਜਾ ਵੀ ਰਿਹਾ, ਤੁਹਾਡੀ ਸਟੈਪ ਨਹੀਂ ਜਾ ਰਹੀ, exactly, anything could have happened, there's risks for everything. ਗੱਲ ਇਹ ਕਿ ਲਾਈਕ ਵਿਦ ਮਮ, ਜੇ ਤੁਹਾਨੂੰ ਮੈਂ ਗੱਲ ਦੱਸਾਂ ਨਾ ਕਿ ਤੁਸੀਂ ਹੁਣ ਗੱਲ ਕਰ ਰਹੇ ਸੀ ਬਰੇਵਰੀ ਦੀ, ਉਹਨਾਂ ਦੀ ਗੱਲ ਕਰ ਰਹੇ ਸੀ, ਮਮ ਦਾ ਨੇਚਰ ਇੱਦਾਂ ਦਾ ਹੋ ਚੁੱਕਿਆ ਇਸ ਵਕਤ ਕਿ ਵੇਅਰ ਲਾਈਕ ਉਹਨਾਂ ਨੂੰ ਅਹਿਸਾਸ ਹੋ ਚੁੱਕਿਆ ਕਿ ਡੈਡ ਦੇ ਜਾਣ ਤੋਂ ਬਾਅਦ ਜੋ ਵੀ ਹੋਇਆ, she had her PTSD, there were times she wouldn't recognize us, there were times she was talking about things ਕਿ ਤੇਰੇ ਪਾਪਾ ਨੂੰ ਤੂੰ ਦਵਾਈ ਦਿੱਤੀ, ਉਹ ਇੱਦਾਂ ਕਰਦਾ ਉਹਦਾ, she was going through that, you know, ਉਹ ਸਾਰੇ ਇੱਕ ਜਗ੍ਹਾ ਤੇ ਆ ਕੇ ਸਭ ਨਾਲ ਹੁੰਦਾ ਹੀ ਉਹ ਚੀਜ਼ ਨਾ, psychologically get challenged, but now finally I've seen her heal, I've finally seen her getting the love of all of you people, all of our family, all of extended family that you guys are, and all the people who are watching this, obviously that has some ਬਹੁਤ ਫਰਕ ਪੈਂਦਾ ਉਸ ਚੀਜ਼ ਨਾਲ। ਸੋ ਜਿਹੜਾ ਨਿੱਘ ਜਿਹੜਾ ਲੋਕਾਂ ਤੋਂ ਮਿਲਿਆ ਨਾ, ਜਿਹੜੀਆਂ ਦੁਆਵਾਂ ਮਿਲੀਆਂ, ਉਹਦੇ ਨਾਲ ਬਹੁਤ ਸਟੇਬਿਲਿਟੀ ਆਈ, so that's a big factor. Alaap, I think you also took over ਉਸ ਟਾਈਮ ਤੇ ਮੈਂ ਬਹੁਤ I was in like I wanted to give you a pat on your back ਕਿ ਘਰ ਦਾ ਸਭ ਤੋਂ ਯੰਗ, ਸਭ ਤੋਂ ਛੋਟਾ ਬੱਚਾ ਹੋ ਕੇ you were at the forefront, managing everything. I know ਕਿ it's a ਕੋਈ ਮਤਲਬ ਕਰਨਾ ਹੈ, ਤੁਸੀਂ ਨਾ ਹੋਵੋ, ਸਾਰੰਗ ਹੋਵੇ ਜਾਂ ਜੋ ਵੀ, ਮਤਲਬ but still for your age, ਮਤਲਬ ਮੈਨੂੰ ਉਹ ਬੜਾ ਚੁੱਭ ਰਿਹਾ ਸੀ ਉਸ ਟਾਈਮ ਤੇ ਕਿ ਹੈ ਤੇ ਛੋਟਾ ਬੱਚਾ ਹੀ ਹੈ ਤੇ somebody has to take it upon themselves, you know. But I personally felt something कि एक तो ਤੁਹਾਨੂੰ ਪਤਾ ਹੈ, you saw it in the interviews, we've talked about this before, कि dad went in front of me, so ਉਸ time ਤੇ when dad, you know, ਜਿਹਨੂੰ ਹੁਣ ਆਪਾਂ ਮੈਡੀਕਲ ਲਾਈਨ 'ਚ ਕਹਿੰਦੇ ਨੇ the patient flat lines, ਮੇਰੇ ਸਾਹਮਣੇ ਹੋਇਆ ਸਾਰਾ ਕੁਝ, ਸਾਰੀਆਂ ਚੀਜ਼ਾਂ, ਮੈਂ I was 2 to 3 feet away from dad, ਉਸ ਟਾਈਮ ਸਿਰਫ ਤੇ ਸਿਰਫ ਮੇਰੇ ਮਾਮਾ ਜੀ ਔਰ ਮੈਂ ਦੋਏ ਖੜੇ ਸੀ ਹਸਪੀਟਲ 'ਚ, ਉਸ ਰੂਮ ਦੇ ਵਿੱਚ, ਬਾਕੀ ਸਾਰੇ they were outside, they were, you know, the family was downstairs or somewhere, so nobody was allowed, obviously, because for certain reasons, hospital policies, attending ek do allowed sige, mama ji was one of them, I was the other one, you know, and he used to come to whenever he needed me to have my lunch or dinner, you know, so he used to come and sit with dad, give him positivity. So me and Noor mama ji jadon hoya na ਇਹ scene ki this happened, my first reaction to mama ji was that mama ji ਆ ਹੋ ਗਿਆ, ਹੁਣ ਮੰਮਾ ਨੂੰ ਸੰਭਲੀ ਜਾ ਕੇ, ਇਹ ਹੋ ਗਿਆ, ਹੁਣ ਕੁਝ ਨਹੀਂ ਕਰ ਸਕਦੇ। If there was anything, these doctors would have done it. I've asked them, is there anything we can do? Because baad I don't want to regret. Like, it doesn't matter what happens. You know कि ਆਪਾਂ ਕਰ ਲਾਂਗੇ, ਤੁਸੀਂ ਦੱਸੋ if there's anything. And they're like, trust us when we say this. We would have done it already without you saying it. But now we can't do anything. We are helpless. So now it's better that we accept it. So ਉਸ time ਦੇ ਉੱਤੇ I was not ਕਿ ਮੈਂ ਤਾਹਾਂ ਮਾਰ ਕੇ ਰੋਣ ਲੱਗ ਜਾ, ਪਿੱਟਾਂ, ਮੈਨੂੰ ਪਤਾ ਅੰਦਰੋਂ ਬਹੁਤ ਮਨ ਸੀ, ਮੈਂ ਚਾਹੁੰਦਾ ਸੀ ਮੈਂ ਕਰਾਂ, ਬਟ ਮੈਂ ਕਰ ਨਹੀਂ ਪਾ ਰਿਹਾ ਸੀ, ਕਿਉਂਕਿ I knew there was a big responsibility. ਮੰਮਾ ਪਿੱਛੇ ਇੱਦਾਂ ਦੀ ਸਿਚੁਏਸ਼ਨ 'ਚ ਕਿ ਉਹਨਾਂ ਨੂੰ ਕਿਵੇਂ ਦੱਸੀਏ, ਹੌਲੀ ਹੌਲੀ ਬ੍ਰੇਕ ਕਰਨੀ ਪਣੀ ਨਿਊਜ਼। ਬਾਈ ਦ ਟਾਈਮ I come outside, you know what she says to me, ਬੇਟਾ ਤੇਰੇ ਪਾਪਾ ਚਲੇ ਗਏ ਆ, ਮੈਨੂੰ ਅੰਦਰੋਂ ਫੀਲ ਹੋ ਚੁੱਕਿਆ, ਮੇਰੀ ਰੂਹ ਮੇਰੇ ਸਰੀਰ 'ਚੋਂ ਨਿਕਲ ਚੁੱਕੀ ਹੈ, I have this feeling and I have to say to her ਕਿ ਨਹੀਂ, everything is fine, it's going on, treatment ਚੱਲ ਰਿਹਾ, let them have their chance, है ना. So but she already knew, ਕਿਉਂਕਿ ਉਹ ਤਾਂ ਇੱਕ ਅੰਦਰੋਂ ਦਾ ਕਨੈਕਸ਼ਨ ਜੁੜਿਆ ਹੀ ਹੋਇਆ ਨਾ, ਉਹ ਤਾਂ ਤੁਸੀਂ ਜਦੋਂ ਕੱਟ ਹੋਣਾ, ਅਹਿਸਾਸ ਤਾਂ ਹੋਣਾ ਹੀ, ਹਿੱਟ ਤਾਂ ਹੋਣਾ ਹੀ ਹੈ। ਸ਼ੀ ਇਜ਼ ਲਾਈਕ ਬਟ ਮੇਰੇ 'ਚ ਜਾਨ ਨਹੀਂ ਹੈ, ਮੇਰੀ ਬੋਡੀ ਖਤਮ ਹੁੰਦੀ, ਡਿਸਇੰਟੀਗ੍ਰੇਟ ਹੁੰਦੀ ਲੱਗ ਰਹੀ ਹੈ ਮੈਨੂੰ। ਤੇ I mean at that point ਮੈਂ ਸਮਝ ਗਿਆ ਸੀ ਕਿ now I cannot be letting no choice but to be strong, and ਮੈਂ ਕੁਝ ਨਹੀਂ ਕਰ ਸਕਦਾ now, I have to be like ਮੁਸ਼ਕਿਲ ਵਕਤ ਕਮਾਂਡੋ ਸਖਤ, it's one of those things,
And I've always been that in the family anyways. Not to say कि सारंग नहीं करता, but just to कि ਉਹਦੇ personality traits अलग ने, जिथे ਉਹਦੀ responsibility वो अपना काम पूरा करता है. But certain things if he doesn't know how to do, then I make sure कि I fit in, I stand there and do the things that I wanted to do. So ਜੇ ਤਾਂ ਮੈਂ ਉਸ time ਦੇ ਵਿੱਚ let loose ਕਰ ਜਾਂਦਾ, ਪਤਾ ਨਹੀਂ ਕੀ ਲੁੱਟਿਆ ਜਾਣਾ ਸੀ ਸਾਡੀ ਫੈਮਿਲੀ ਨੇ. ਐਕਚੁਅਲੀ ਮੈਨੂੰ ਲੱਗਦਾ ਹੈ ਕਿ ਇਦਾਂ ਦੇ ਜਿਹੜੇ ਐਕਸਪ੍ਰੈਸ਼ਨ ਔਰ ਪਿਆਰ ਦੇ ਜੈਸਚਰ ਹੈ ਇਹ ਕਰਦੇ ਰਹਿਣਾ ਚਾਹੀਦਾ rather than repenting ਕਿ ਮੋਮੈਂਟਸ ਤੁਹਾਡੇ ਹੱਥੋਂ. ਤੇ ਮੈਂ ਜਦੋਂ ਸਰਦੂਲ ਭਾਜੀ ਦੀ ਜਿਹਦਾ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਨਾ ਆਲਾਪ, ਜਦੋਂ ਮੇਰੀ ਹੀ ਵਾਸ ਵਨ ਆਫ ਦ ਫਿਊ ਪੀਪਲ ਜਿਨ੍ਹਾਂ ਨੇ ਮੈਨੂੰ ਮੇਰੀ ਕਿਡਨੀ ਸਰਜਰੀ ਦੇ ਵਿੱਚ ਬੜਾ, ਆਈ ਵਾਸ ਟੈਲਿੰਗ ਯੂ ਕਿ ਉਹਨਾਂ ਦੇ ਮੈਸੇजेस ਉਹ ਮੈਨੂੰ ਬੜਾ ਸਮਝਾ ਰਹੇ ਸੀ ਮੈਸੇजेस ਦੇ ਵਿੱਚ ਕਿ ਨਹੀਂ ਕਿ ਤੁਸੀਂ ਇਸ ਤੋਂ ਬਾਅਦ ਨਾ ਹੱਥ ਧੋਂਦੇ ਰਹੀਓ, ਮਾਸਕ ਲਾ ਕੇ ਰੱਖਿਓ, ਇੰਨਾ ਤੇ ਫਿਕਰ ਦੀ ਕੋਈ ਲੋੜ ਨਹੀਂ ਹੈ. 3 ਮਹੀਨੇ 'ਚ ਮੈਂ ਬਿਲਕੁਲ ਠੀਕ ਸੀ, 3 ਮਹੀਨੇ 'ਚ. ਹਾਂ, ਤੇ ਤੁਸੀਂ ਇਹਨੂੰ ਇਦਾਂ ਨਹੀਂ ਸੋਚਣਾ ਕਿ ਇਹ ਕੋਈ ਇਦਾਂ ਹੈ. ਦੇਖੋ ਨੂਰੀ ਵੀ ਬਿਲਕੁਲ ਠੀਕ ਹੈ, ਮੈਂ ਵੀ ਬਿਲਕੁਲ ਠੀਕ ਹਾਂ, ਬਸ 3 ਮਹੀਨੇ ਦੀ ਖੇਲ ਹੈ. ਸੋ ਔਰ ਮੈਂ ਇੰਨੀ ਇਨਕੁਇਜ਼ਿਟਿਵ ਸੀ ਕਿ ਜਦੋਂ ਮੈਨੂੰ ਪਤਾ ਲੱਗਾ ਸਰਜਰੀ, ਮੈਂ ਆਪ ਮੈਸੇਜ ਕੀਤਾ, ਮੈਂ ਕਿਹਾ ਭਾਜੀ ਤੁਸੀਂ ਤੁਹਾਨੂੰ ਤਾਂ ਮਿਲੀ ਹੈ, ਤੁਸੀਂ ਮੈਨੂੰ ਨੂਰੀ ਦੀ ਦਾ ਦੱਸ ਦਿਓ ਕਿ ਉਹਨਾਂ ਦੀ ਗਈ ਸੀ ਇੱਕ, ਤੇ ਹਾਊ ਫਾਸਟ ਡਿਡ ਸ਼ੀ ਰਿਕਵਰ ਐਂਡ ਸਟਫ. ਐਂਡ ਇਟ ਡਿਡਨਟ ਫੀਲ ਇਵਨ ਫॉर ਅ ਸੈਕਿੰਡ ਇੱਦਾਂ ਨਹੀਂ ਲੱਗਾ ਕਿ ਇਹ ਇੱਕ ਲੈਜੈਂਡਰੀ ਫਿਗਰ ਹੈ, ਇੱਕ ਇਨਸਾਨ ਦੇ ਤੌਰ ਤੇ. ਕਿ ਮੈਨੂੰ ਉਹੀ ਕਿ ਮੈਨੂੰ ਸ਼ਾਇਦ ਮੈਨੂੰ ਥੋੜਾ ਕੰਫਰਟ ਮਿਲੂਗੀ, ਮੈਨੂੰ ਦੱਸਣਗੇ ਕਿ ਆਈ ਹੈਵ ਗੋਨ ਥਰੂ ਇਟ, ਸਭ ਠੀਕ ਹੋ ਜਾਣਾ. Like an older brother does, right? So think about him. Just continue on that. You, including many other beautiful people, जिन्हां दी kidney surgeries होईयां ने after his transplant. And I would love to mention Dr. Baldev Singh Olak जिन्हां ने transplant कीता सीगा. Amazing doctor, great personality. ਉਸ ਤੋਂ ਬਾਅਦ ਮੈਨੂੰ ਪਤਾ ਕਿ ਡੈਡ ਨੇ ਕਿੰਨੇ ਬੰਦਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਉਹਨਾਂ ਦੀਆਂ ਕਿਡਨੀਜ਼ ਟ੍ਰਾਂਸਪਲਾਂਟ ਉਹਨਾਂ ਨੂੰ ਮਤਲਬ ਗਾਈਡ ਕਰਕੇ ਟ੍ਰਾਂਸਪਲਾਂਟੇਸ਼ਨ ਬਾਰੇ ਕਰਵਾਤੀਆਂ, ਔਰ ਨਾਓ ਦੇ ਲਿਵਿੰਗ ਅ ਵੈਰੀ ਹੈਲਦੀ ਹੈਪੀ ਲਾਈਫ. ਬਿਕਾਜ਼ ਡੈਡ ਫੈਲਟ ਕਿ ਯਾਰ ਜੇ ਮੇਰੇ ਨਾਲ ਹੋਇਆ ਐਂਡ ਆਮ ਫਾਈਨ, ਵਾਈ ਵੁੱਡ ਅਦਰ ਪੀਪਲ ਗੋ ਥਰੂ ਦ ਸੇਮ ਪੇਨ that I went through for that many years. ਸੋ ਉਹਨਾਂ ਨੂੰ ਦੂਸਰੇ ਬੰਦੇ ਦੇ ਵੀ ਦੁੱਖ ਦਾ ਅਹਿਸਾਸ ਸੀਗਾ, ਹਾਲਾਂਕਿ ਅੱਜ ਦੇ ਟਾਈਮ ਤੇ most people wouldn't care about that. So ਅੱਜ ਦੇ ਟਾਈਮ ਤੇ you wouldn't find such people anymore. Absolutely. You've experienced that side of it. Absolutely. This was the reason. ਮੈਨੂੰ ਬੜੀ ਪਹਿਲੀ ਮੀਟਿੰਗ ਤੋਂ ਬਾਅਦ ਵੀ ਮੈਂ ਬਹੁਤ ਸੋਚਦੀ ਸੀ, ਮੈਂ ਕਿਹਾ ਡੌਨਕਾਸਟਰ ਇਜ਼ ਲਾਈਕ ਸੈਕੰਡ ਹੋਮ ਟੂ ਯੂ. ਠੀਕ ਹੈ, ਬਹੁਤ ਘੱਟ ਲੋਕ ਹੈ ਵੈਸੇ ਡੌਨਕਾਸਟਰ ਇੰਨਾ ਕੋਈ ਮਤਲਬ ਜਿੱਦਾਂ ਵੱਡੇ ਸ਼ਹਿਰ ਹੈ, ਬਰਮਿੰਘਮ, ਲੰਡਨ, not known city. So when I found out, like, really in Doncaster, he's here, in Donny, I know. Sardool Paji is here, Alaap is here. Great. So that was something like I was like, next time when he comes na, ਤੇ ਇਹਨੂੰ ਮਤਲਬ ਬੁਲਾ ਕੇ ਇਹਨਾਂ ਨਾਲ ਬੈਠ ਕੇ ਜਿੱਦਾਂ ਤੁਸੀਂ ਜ਼ਿੰਦਗੀ ਦੇ ਨਿਚੋੜ ਤੇ ਤਜਰਬੇ ਹੁੰਦੇ ਆ ਨਾ, exactly, it's one of those ਗੱਲ ਕਰਾਂਗੇ. But ਮੈਂ ਉਹ ਕਹਿੰਦੀ ਹਾਂ ਕਿ ਇਹ ਨੈਕਸਟ ਟਾਈਮ ਨੂੰ ਨਾ ਰੱਖ, ਮੈਂ ਉਦੋਂ ਤੱਕ ਸੋਚਿਆ best moment should never be scheduled upon. ਨੈਕਸਟ ਟਾਈਮ ਨਹੀਂ ਹੋਣਾ ਚਾਹੀਦਾ, ਉਦੋਂ ਹੀ ਤੁਸੀਂ ਗ੍ਰੈਬ ਕਰ ਲਓ. ਤੇ ਮੈਂ ਇਹ ਅਹਿਸਾਸ ਕੀਤਾ, ਮੈਂ ਖੁਦ ਇਹ ਅਹਿਸਾਸ ਕੀਤਾ. ਈਵਨ ਔਰ ਅਨਪ੍ਰੈਡਿਕਟੇਬਿਲਿਟੀ ਆਫ ਲਾਈਫ ਦੇ ਬਾਰੇ ਵੀ ਜ਼ਰੂਰ ਅਹਿਸਾਸ ਹੋਇਆ. Even with this Sidhu Moosewala going and with such a sad thing, so many people leaving after dad, and then ਕਿੰਨੇ ਲੋਕਾਂ ਦੇ ਉੱਤੇ ਉਸ ਤੋਂ ਬਾਅਦ ਲਗਾਤਾਰ ਇੰਨੀਆਂ ਨਿਊਜ਼ਸ ਮਿਲਣੀਆਂ ਸ਼ੁਰੂ ਹੋਈਆਂ, ਕਦੇ ਇਹ ਚਲੇ ਗਏ, BS ਨਾਰੰਗ ਸਾਹਿਬ ਚਲੇ ਗਏ, ਹਾਂ ਨਾਰੰਗ ਸਰ ਚਲੇ ਗਏ, ਕਿੰਨੇ ਵੱਡੇ ਬੰਦੇ, ਮੈਂ ਹੁਣ ਨਾਮ ਵੀ ਜੇ ਯਾਦ ਕਰਦਾ I get emotional about it. Then Sidhu leaving, Sidhu going like that, the way he went, look at his age, look at his those life things, is so unpredictable, so uncertain. ਮਤਲਬ ਤੁਸੀਂ ਹੁਣ ਕੁਝ ਏਦਾਂ ਨਹੀਂ ਸੋਚ ਸਕਦਾ ਕੋਈ ਕਿ ਆ 60 70 80 ਦੀ ਏਜ ਆਏਗੀ ਤੇ ਤੁਸੀਂ ਸੋਚੋਗੇ ਕਿ ਜੀ ਓਕੇ ਨਾਓ ਹੁਣ ਅਭੀ ਲਿਵਡ ਅ ਫੁੱਲ ਲਾਈਫ, ਹੁਣ ਸ਼ਾਇਦ ਅਸੀਂ there's no guarantee for lifespan, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, no fixed ਔਰ ਅਸੀਂ ਕਿਹੜੀ ਮੈਚ ਪੈ ਕੇ that's sad, but that's what dad used to say na all the time ਕਿ ਵੀ ਦਿੱਤਾ ਉਹਦਾ ਲੈਣਾ ਵੀ ਉਹਨੇ ਹੈ, ਹਾਂ ਤੈਨੂੰ ਕਿਸ ਗੱਲ ਦੀ ਉਹ ਚੜੀ ਪਈ ਹੈ. He always used to say that to like any human being. So and then that I think ਉਹਨਾਂ ਦੀ I think ਜਿਹੜੀ ਚੰਗਿਆਈ ਔਰ ਇਹ ਵਾਲੀ ਨੇਚਰ ਸੀ, ਸ਼ਾਇਦ ਇਸੇ ਕਰਕੇ ਯਾਦ ਕਰਦੇ ਆ, ਧਿਆਨ ਚ ਆਉਂਦੇ ਆ. ਗਾਣਿਆਂ ਦੇ ਨਾਲ ਤੇ ਉਹਨਾਂ ਨੇ ਹਮੇਸ਼ਾ ਹੀ ਜੀਣਾ ਹੈ, being an artist is always ਉਹ ਤੇ he is going to live forever and ever.
ਬਟ ਜਿਹੜੇ ਸਾਡੇ ਵਰਗੇ ਲੋਕ ਹੈ ਜਿਹੜੇ ਉਹਨਾਂ ਨਾਲ ਕੁਝ ਪਲ ਬਿਤਾਏ ਆ ਜਿਨ੍ਹਾਂ ਦਾ ਰੂਬਰੂ ਹੋਇਆ ਵਾ ਵਾਸਤਾ ਹੈ ਨਾ, ਮਤਲਬ ਉਹਨਾਂ ਦੇ ਲਈ ਉਹ ਕਿਸੇ ਹੋਰ ਤਰ੍ਹਾਂ ਨਾਲ ਜ਼ਿੰਦੇ, ਉਹਨਾਂ ਦੀਆਂ ਗੱਲਾਂ ਵੀ ਜ਼ਿੰਦਾ ਰਹਿਣਗੀਆਂ, ਉਹਨਾਂ ਦੇ ਵੌਇਸ ਨੋਟ ਇਹਨਾਂ ਨੇ ਸ਼ੇਰੋ ਸ਼ਾਇਰੀ ਦੇ ਭੇਜੇ ਸੀ, ਜ਼ਿੰਦਾ ਰਹਿਣਗੇ। ਦੀਵਾਲੀ ਤੇ ਇੱਕ ਵਾਰੀ ਵਿਸ਼ ਕਰਕੇ ਨਾ he sent me a voice note, ਮੈਂ ਉਹ ਸੰਭਾਲ ਕੇ YouTube ਤੇ ਪਾਇਆ। You do that like for people and he sent me poetry, exactly, because you're a poetry person, ਇੰਨੀ ਖੂਬਸੂਰਤ। now think about it, the people ਜਿਹਦਾ ਜੋ ਫੀਲਡ ਹੈ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਦੀ ਇਹ ਚੀਜ਼ ਇਹਨਾਂ ਨੂੰ ਅੱਛੀ ਲੱਗਦੀ ਹੈ, then he would do those things for them, and him being kept alive by all of you people gives my family comfort, gives mom comfort, gives Saran comfort, है ना? I really wished कि मुझे भी नाल आउंदे ते oh she would definitely come back very soon, and next hun jada jado bhi hai sara trip hun main der nahi karni, right away when we come back the first thing I'm going to do is we're going to talk to mom, bring her here, bring her home, let's have a moment, yes capture so that it's like there forever, exactly, in the memories, you know, you have to archive them, you have to archive them, so I'm loving the fact that you're doing this right now, and only you would have done it in such a beautiful way, and I'm no, it was just I wanted to talk about him. I wanted to, because actually you got so busy after that, I just sent you messages but I didn't call you. I know, and I wrote you because मैंने काफी देर वो sink in नहीं हो रही सी चीज़, और फिर मैंने लगी कि सारा time he is doing these interviews and I don't want to be like again Alaap, I'm sorry, and yeah, I get so it. that's why I just wrote the message, and then I thought there's no perfect balance to such thing, to be honest with you. Don't know any pata you should or you shouldn't. So even if you did, I appreciate that, and even if you thought I shouldn't, even I appreciate that also. So I understand your side. Because it was not like overburdening, but man mera andar to tell you honestly, I wanted to come to your house. I know. And be with you guys for a minute, for half an hour, and at least sit with you, maybe in silence, and just to grieve together. Yeah. Absolutely. But yeah, I guess that process is now turning into healing. Yeah. So I hope everybody heals in the family, and I'm glad that there's people like you in our extended family who are always keeping him alive. Thank you so much. Thank you so much. So much fun. Thank you.